ਕੱਲ੍ਹ ਹੋ ਰਹੀ ਸੀ ਸਾਡੇ ਰਾਜ ਮੁਲਤਾਨੀ ਸਾਹਿਬ ਦੀ, ਅਤੇ ਮੈਨੂੰ ਇੰਨਾ ਯਾਦ ਹੈ ਕਿ ਅਸੀਂ ਸਾਹਮਣੇ ਸ਼ਹਿਰਪੁਰ ਰਹਿੰਦੇ ਸਾਂ, ਛੋਟੇ ਛੋਟੇ ਸਾਂ, ਅਤੇ ਇੱਕ ਬੜਾ ਉੱਚਾ ਲੰਬਾ ਬੰਦਾ, ਕਦੀ ਉਹ ਪੁਲਿਸ ਦਾ ਡਰੈਸ ਪਹਿਨ ਕੇ ਉੱਧਰੋਂ ਲੰਘੇ, ਅਤੇ ਕਦੀ ਉਹ ਲਾਚਾ ਕੁਰਤਾ ਪੰਜਾਬੀ ਡਰੈਸ ਪਾ ਕੇ ਉੱਧਰੋਂ ਲੰਘੇ, ਅਤੇ ਅਸੀਂ ਬਣਾਉਂਗੀ ਕਿਉਂਕਿ ਮੈਨੂੰ ਹੋਰ ਕੋਈ ਕੰਮ ਨਹੀਂ ਆਤਾ। ਇਨਸ਼ਾਅੱਲਾ ਤਾਲਾ ਡਰਾਮੇ ਬਣਾਏ ਮੈਨੇ, ਥੀਏਟਰ ਕੇ ਬਹੁਤ ਜ਼ਿਆਦਾ, ਟੀ ਵੀ ਸੀਰੀਅਲ ਬਹੁਤ ਬਣਾਏ ਹੈ, ਚਾਰ ਫਿਲਮੇ ਪ੍ਰੋਡਿਊਸ ਕੀ ਹੈ, ਅਬ ਇਨਸ਼ਾਅੱਲਾ ਤਾਲਾ ਮੇਰਾ ਯਹੀ ਪ੍ਰੋਗਰਾਮ ਹੈ ਕਿ ਹਮਨੇ ਆਪਣੀ ਇੰਡਸਟਰੀ ਕੋ ਜ਼ਿੰਦਾ ਰੱਖਣਾ ਹੈ। ਬਹੁਤ ਸ਼ੁਕਰੀਆ ਹੈਦਰ ਰਾਜ ਮੁਲਤਾਨੀ ਸਾਹਿਬ, ਆਪਕੋ ਬਹੁਤ ਮੁਬਾਰਕ। ਸੋਹਣੇ ਮੈਂ ਬਣਾ ਰਹੀ ਹਾਂ, ਖਵਾ ਰਹੇ ਹਾਂ, ਮਾਂ ਕੋ ਬੋਲ ਕੇ ਨਗਮਾ ਬੇਗਮ ਦਾ ਗਾਣਾ ਹੀ ਗਾਣਾ ਚਾਹੀਦਾ ਪੰਜਾਬੀ, ਅਤੇ ਬਾਕੀ ਇਹ ਕਿ ਜਿੰਨਾ ਹਿੱਟ ਗਾਣਾ ਮੈਡਮ ਨਗਮਾ ਬੇਗਮ 'ਤੇ ਪਿਕਚਰਾਈਜ਼ ਹੋਇਆ, ਸ਼ਾਇਦ ਕਿਸੇ ਘੱਟ ਹੀਰੋਇਨ 'ਤੇ ਇੰਨਾ ਹੋਵੇ, ਸਭ 'ਤੇ ਹੁੰਦੇ ਨੇ, ਸਾਡੇ 'ਤੇ ਵੀ ਬਹੁਤ ਹਿੱਟ ਹੋਏ ਨੇ, ਲੇਕਿਨ ਇੱਕ ਮਿਸਾਲ ਹੈ ਕਿ ਨਗਮਾ ਬੇਗਮ ਅੱਲਾਹ ਤਾਲਾ ਦੇ ਬਹੁਤ ਮੁਕਾਮ ਡਾਇਰੈਕਟਰ ਪ੍ਰੋਡਿਊਸਰ ਡਿਸਟ੍ਰੀਬਿਊਟਰ ਨੇ ਕਿ ਇਹਨਾਂ ਦਾ ਐਂਗਲ ਗਿਰ ਬੈਠਣਾ ਬੜੀ ਵੱਡੀ ਗੱਲ ਹੈ, ਇਹਨਾਂ ਵਾਸਤੇ ਬਹੁਤ ਸਾਰੀਆਂ ਤਾਲੀਆਂ ਤਾਲੀਆਂ ਜ਼ਰਾ ਵਜਾਓ, ਮੈਂ ਪਤਾ ਚੱਲੇ ਕੁਛ ਸ਼ੋਅ ਹੋ ਰਿਹਾ, ਮੈਨੂੰ ਨਹੀਂ ਲੱਗ ਰਿਹਾ ਕੁਛ ਸ਼ੋਅ ਹੋ ਰਿਹਾ। ਅਸਲਾਮ ਅਲੈਕੁਮ ਰਿਆਸਤ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇੰਨਾ ਰਿਸਪੈਕਟ ਕਰਦੇ ਹੋ ਸਭ ਦੀ, ਔਰ ਇੰਨੀਆਂ ਮੁਹੱਬਤਾਂ ਦਿੰਦੇ ਹੋ ਕਿ ਦਿਲੋਂ ਤੁਹਾਡੇ ਲਈ ਦੁਆਵਾਂਗੇ, ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ, ਖੁਸ਼ ਰੱਖੇ, ਐਸੀ ਤਰ੍ਹਾਂ ਸਭ ਦਾ ਤੁਸੀਂ ਤਾਰਫ ਕਰਾ। ਅਸਲਾਮ ਅਲੈਕੁਮ ਰਿਆਸਤ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇੰਨਾ ਰਿਸਪੈਕਟ ਕਰਦੇ ਹੋ ਸਭ ਦੀ, ਔਰ ਇੰਨੀਆਂ ਮੁਹੱਬਤਾਂ ਦਿੰਦੇ ਹੋ ਕਿ ਦਿਲੋਂ ਤੁਹਾਡੇ ਲਈ ਦੁਆਵਾਂਗੇ, ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ, ਖੁਸ਼ ਰੱਖੇ, ਐਸੀ ਤਰ੍ਹਾਂ ਸਭ ਦਾ ਤੁਸੀਂ ਦਾਨ ਕਰਾ ਦਿਓ। ਬਹੁਤ ਸ਼ੁਕਰੀਆ। ਮਾਸ਼ਾਅੱਲਾ ਅੱਜ ਹੀ ਬਹੁਤ ਅੱਛੀ ਤਕਰੀਬ ਹੈ, ਕਿਉਂਕਿ ਮੈਂ ਇਸ ਲਈ ਪੰਜਾਬੀ 'ਚ ਗੱਲ ਕਰ ਰਹੀ ਹਾਂ ਕਿ ਪੰਜਾਬੀ ਕੰਪਲੈਕਸ ਹੈ, ਇਹਦੇ 'ਚ ਹਮੇਸ਼ਾ ਅਸੀਂ ਲੋਕ ਪੰਜਾਬੀ 'ਚ ਹੀ ਗੱਲ ਕਰਦੇ ਹਾਂ। ਮਾਸ਼ਾਅੱਲਾ ਬੜੇ ਵੱਡੇ ਵੱਡੇ ਡਾਇਰੈਕਟਰ ਅਲਤਾਫ ਹੁਸੈਨ ਸਾਹਿਬ, ਜਾਵੇਦ ਰਜ਼ਾ ਸਾਹਿਬ, ਮਸੂਦ ਭੱਟ ਸਾਹਿਬ, ਜਲਾਲ ਨਜ਼ਵੀ ਸਾਹਿਬ, ਹਸਨ ਅਸਕਰੀ ਸਾਹਿਬ, ਪਰਵੇਜ਼ ਕਲੀਮ ਸਾਹਿਬ, ਮੈਂ ਨਾਮ ਗਿਣਾਂ ਤਾਂ ਮੇਰਾ ਹਾਲੇ ਇੰਨੇ ਵੱਡੇ ਡਾਇਰੈਕਟਰ ਪ੍ਰੋਡਿਊਸਰ ਡਿਸਟ੍ਰੀਬਿਊਟਰ ਨੇ ਕਿ ਇਹਨਾਂ ਦਾ ਇੰਨੀ ਗਿਰ ਬੈਠਣਾ ਬੜੀ ਵੱਡੀ ਗੱਲ ਹੈ, ਇਹਨਾਂ ਵਾਸਤੇ ਬਹੁਤ ਸਾਰੀਆਂ ਤਾਲੀਆਂ ਤਾਲੀਆਂ ਦਾ ਵਜਾਓ, ਮੈਂ ਪਤਾ ਚੱਲੇ ਕੁਛ ਸ਼ੋਅ ਹੋ ਰਿਹਾ, ਮੈਨੂੰ ਨਹੀਂ ਲੱਗ ਰਿਹਾ ਕੁਛ ਸ਼ੋਅ ਹੋ ਰਿਹਾ। ਉਸ ਤੋਂ ਇਲਾਵਾ ਨਗਮਾ ਬੇਗਮ ਸਾਡੇ ਪਾਕਿਸਤਾਨ ਦੀ ਮਾਸ਼ਾਅੱਲਾ ਬਹੁਤ ਸੀਨੀਅਰ ਅਦਾਕਾਰਾ, ਲੈਜੈਂਡ, ਖੂਬਸੂਰਤ, ਔਰ ਜਿੰਨੀ ਖੂਬਸੂਰਤ ਹੈ ਖੁਦ ਨੇ ਓਨਾ ਹੀ ਖੂਬਸੂਰਤ ਇਹਨਾਂ ਦਾ ਦਿਲ ਹੈ। ਅੱਜ ਵੀ ਮਾਸ਼ਾਅੱਲਾ ਇਹਨਾਂ ਦੇ ਚਿਹਰੇ ਦੇ ਨੂਰ ਹੈ, ਅੱਲਾਹ ਤਾਲਾ ਐਸੀ ਤਰ੍ਹਾਂ ਇਹਨਾਂ ਨੂੰ ਸਲਾਮਤ ਰੱਖੇ, ਹਮੇਸ਼ਾ ਅਸੀਂ ਇਹਨਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦੇ ਹਾਂ। ਔਰ ਪਾਕਿਸਤਾਨ ਦੇ ਜਿੰਨੇ ਸੁਪਰ ਹਿੱਟ ਗਾਣੇ ਸੁਣੇ ਮੈਂ ਬਣਾ ਰਹੀ ਹਾਂ, ਖਵਾ ਰਹੇ ਹਾਂ, ਮਾਂ ਕੋ ਬੋਲ ਕੇ ਨਗਮਾ ਬੇਗਮ ਦਾ ਗਾਣਾ ਹੀ ਗਾਣਾ ਚਾਹੀਦਾ ਪੰਜਾਬੀ, ਅਤੇ ਬਾਕੀ ਇਹ ਕਿ ਜਿੰਨਾ ਹਿੱਟ ਗਾਣਾ ਮੈਡਮ ਨਗਮਾ ਬੇਗਮ 'ਤੇ ਪਿਕਚਰਾਈਜ਼ ਹੋਇਆ ਹੈ, ਸ਼ਾਇਦ ਕਿਸੇ ਘੱਟ ਹੀਰੋਇਨ 'ਤੇ ਇੰਨਾ ਹੋਵੇ, ਸਭ 'ਤੇ ਹੁੰਦੇ ਨੇ, ਸਾਡੇ 'ਤੇ ਵੀ ਬਹੁਤ ਹਿੱਟ ਹੋਏ ਨੇ, ਲੇਕਿਨ ਇੱਕ ਮਿਸਾਲ ਹੈ ਕਿ ਨਗਮਾ ਬੇਗਮ ਨੂੰ ਅੱਲਾਹ ਤਾਲਾ ਨੇ ਬਹੁਤ ਮੁਕਾਮ ਨਾਮ ਦਿੱਤਾ, ਔਰ ਬਹੁਤ ਆਜਿਜ਼ ਨੇ, ਆਜਿਜ਼ੀ ਬਹੁਤ ਹੈ ਇਹਨਾਂ 'ਚ, ਔਰ ਰੋਜ਼ੀਆ ਜੀ, ਰੁਖਸਾਰ ਜੀ, ਮਾਸ਼ਾਅੱਲਾ ਸਾਰੇ ਬਹੁਤ ਵੱਡੇ ਫਨਕਾਰ ਨੇ। ਅਤੇ ਹੁਣ ਗੱਲ ਹੋ ਰਹੀ ਸੀ ਸਾਡੇ ਰਾਜ ਮੁਲਤਾਨੀ ਸਾਹਿਬ ਦੀ, ਅਤੇ ਮੈਨੂੰ ਇੰਨਾ ਯਾਦ ਹੈ ਕਿ ਅਸੀਂ ਸਾਹਮਣੇ ਸ਼ਹਿਰਪੁਰ ਰਹਿੰਦੇ ਸਾਂ, ਛੋਟੇ ਛੋਟੇ ਸਾਂ, ਅਤੇ ਇੱਕ ਬੜਾ ਉੱਚਾ ਲੰਬਾ ਬੰਦਾ, ਕਦੀ ਉਹ ਪੁਲਿਸ ਦਾ ਡਰੈਸ ਪਹਿਨ ਕੇ ਉੱਧਰੋਂ ਲੰਘੇ, ਅਤੇ ਕਦੀ ਉਹ ਲਾਚਾ ਕੁਰਤਾ ਪੰਜਾਬੀ ਡਰੈਸ ਪਾ ਕੇ ਉੱਧਰੋਂ ਲੰਘੇ, ਅਤੇ ਅਸੀਂ ਇੰਝ ਵੇਖ ਨਹੀਂ ਸਕੇ ਐਕਟਰ
ਕਿਉਂਕਿ ਉਦੋਂ ਸਾਡੇ ਪਿੰਡ ਦੇ ਵਿੱਚ ਤਾਂ ਕੋਈ ਐਸਾ ਸਾਡੇ ਲੋਕਾਂ ਦਾ ਕੋਈ ਐਕਟਰ ਬਣਦਾ ਹੈ ਹੀ ਨਹੀਂ ਸੀ, ਛੋਟੇ ਛੋਟੇ ਸਨ। ਲੇਕਿਨ ਇਹਨਾਂ ਦੇ ਵਾਲਿਦ ਸਾਹਿਬ ਨੂੰ ਦੇਖਿਆ, ਇਹਨਾਂ ਦੀ ਵਾਲਦਾ ਨਾਲ ਮੇਰਾ ਬਹੁਤ ਅੱਛਾ ਮਿਲਣਾ ਜੁਲਣਾ, ਔਰ ਬੜੀ ਅੱਛੇ ਨੇ ਉਹ ਵੀ, ਬੜਾ ਬੜੀ ਜ਼ਿੰਦਗੀ 'ਚ ਸਟਰਗਲ ਕੀਤੀ। ਐਸੇ ਹੀ ਉਹਨਾਂ ਨੇ ਨਸਰ ਅਦੀਪ ਸਾਹਿਬ ਨੇ ਕਿਹਾ ਕਿ ਨਸੀਬ ਕਿਸੇ ਕਿਸੇ ਦਾ ਹੁੰਦਾ, ਲੇਕਿਨ ਇਹ ਕੋਈ ਪਤਾ ਨਹੀਂ ਹੁੰਦਾ ਕਿ ਨਸੀਬ ਕਿਸੇ ਵੇਲੇ ਵੀ ਕਿਸੇ ਦਾ ਹੋ ਸਕਦਾ। ਲੇਕਿਨ ਇਨਸਾਨ ਨੂੰ ਧਿਆਨਦਾਰੀ ਨਾਲ ਮਿਹਨਤ ਕਰਨੀ ਚਾਹੀਦੀ ਹੈ, ਲਗਨ ਨਾਲ ਆਪਣਾ ਕੰਮ ਕਰਨਾ ਚਾਹੀਦਾ ਹੈ, ਅਤੇ ਨਸੀਬ ਤਾਂ ਅੱਲਾਹ ਤਾਲਾ ਕਿਸੇ ਵੇਲੇ ਵੀ ਖੋਲ ਸਕਦਾ। ਲੇਕਿਨ ਸਭ ਤੋਂ ਪਹਿਲੀ ਗੱਲ ਹੈ ਉਹਦੇ ਅੰਦਰ ਧਿਆਨਦਾਰੀ ਹੋਏ, ਉਹਦੀ ਲਗਨ ਹੋਏ, ਉਹਦੀ ਮਿਹਨਤ ਹੋਏ। ਜੇ ਅਸੀਂ ਇਹ ਸੋਚੀਏ ਕਿ ਜੇ ਸਾਡੀ ਸ਼ੂਟਿੰਗ 10 ਵਜੇ ਅਤੇ ਅਸੀਂ 2 ਵਜੇ ਪਹੁੰਚਾਂਗੇ, ਉਹ ਸਾਡੀ ਲਗਨ ਨਹੀਂ ਹੋਏਗੀ, ਉਹ ਅਸੀਂ ਵਕਤੀ ਐਕਟਰ ਹੋਵਾਂਗੇ। ਕਿਉਂਕਿ ਇੱਥੇ ਬੜੇ ਬੜੇ ਵੱਡੇ ਸ਼ਖਸ ਬੈਠੇ ਨੇ, ਬੜੇ ਬੜੇ ਲੋਕ ਬੈਠੇ ਨੇ, ਜਿਹੜੇ ਮੇਰੀ ਗੱਲ ਨੂੰ ਸਮਝ ਰਹੇ ਨੇ ਕਿ ਮੈਂ ਕੀ ਕਹਿ ਰਹੀ ਹਾਂ। ਮੈਂ ਅੱਜ ਵੀ ਜ਼ਿੰਦਾ ਹਾਂ ਆਪਣੇ ਟਾਈਮਿੰਗ ਦੀ ਵਜ੍ਹਾ ਨਾਲ। ਮੈਂ ਆਪਣੇ ਅੱਜ ਵੀ, ਮੈਨੂੰ ਕੋਈ ਛੋਟੀ ਫਿਲਮ ਮਿਲੇ, ਵੱਡੀ ਫਿਲਮ ਮਿਲੇ, ਕੋਈ ਡਰਾਮਾ ਮਿਲੇ, ਮੈਂ ਅੱਜ ਵੀ ਕੰਮ ਕਰਨੀ ਹਾਂ। ਲੇਕਿਨ ਮੇਰੀ ਟਾਈਮਿੰਗ ਉਹ ਹੀ ਹੈ ਕਿ ਮੈਂ ਸੁਬਹਾ 10 ਵਜੇ ਵਿਦ ਮੇਕਅਪ ਇੰਡਰੈਸ ਸਟੂਡੀਓ ਪਹੁੰਚ ਜਾਣਾ, ਜਦਕਿ ਅੱਜ ਦੀ ਜਨਰੇਸ਼ਨ 'ਚ ਇਹ ਹੈਗਾ। ਬਹਰਹਾਲ ਟਾਈਮਿੰਗ ਦਾ ਬਹੁਤ ਖਿਆਲ ਕਰਨਾ ਚਾਹੀਦਾ ਹੈ, ਔਰ ਮਾਸ਼ਾਅੱਲਾ ਇਸ ਵੇਲੇ ਸਾਡੇ ਬਹੁਤ ਆਲਾ ਡਾਇਰੈਕਟਰ ਪਰਵੇਜ਼ ਕਲੀਮ ਸਾਹਿਬ, ਅਲਤਾਫ ਸੈਨ ਸਾਹਿਬ, ਇੰਨੀ ਕੁ ਪਰਫੈਕਟ ਨੇ ਟਾਈਮਿੰਗ ਦੇ ਕਿ ਇਹਨਾਂ ਨੂੰ, ਮੈਂ ਤਾਂ ਇਹਨਾਂ ਦੇ ਨਾਲ ਹੀ ਹਾਂ ਹਰ ਤਕਰੀਬਨ ਮੈਂ ਨਾਲ ਹਾਂ। ਲੇਕਿਨ ਅਸੀਂ ਲੋਕ, ਸਾਨੂੰ ਪ੍ਰੋਬਲਮ ਹੈ ਕਿ ਅਸੀਂ ਆਪਣੇ ਟਾਈਮ 'ਤੇ ਪਹੁੰਚ ਜਾਂਦੇ, ਚਾਹੇ ਪ੍ਰੋਗਰਾਮ ਜਿੰਨਾ ਮਰਜ਼ੀ ਲੇਟ ਹੋਏ। ਮੈਂ ਰਾਜ ਮੁਲਤਾਨੀ, ਹੈਦਰ ਮੁਲਤਾਨੀ ਨੂੰ ਬਹੁਤ ਮੁਬਾਰਕਬਾਦ ਪੇਸ਼ ਕਰਨੀ ਹਾਂ, ਉਸ ਤੋਂ ਇਲਾਵਾ ਸਾਰੇ ਮੀਡੀਆ ਨੂੰ, ਠਾਕਰ ਲਾਹੌਰੀ ਸਾਹਿਬ, ਤਾਈ ਕੁਮਾਰੀ ਸਾਹਿਬ, ਮਦਨੀ ਸਾਹਿਬ, ਪੂਰਾ ਮੀਡੀਆ ਜਿਹੜੇ ਇਹ ਸਾਡੇ ਜੇ ਫਨਕਾਰਾਂ ਨੂੰ ਜ਼ਿੰਦਾ ਕਰਕੇ ਬੈਠੇ ਹੋਏ ਨੇ ਕਿ ਅਸੀਂ ਲੋਕ, ਸਾਡੀ ਜ਼ਿੰਦਗੀਆਂ 'ਚ ਸ਼ਾਮਾਂ ਹੋ ਰਹੀਆਂ ਨੇ, ਅਤੇ ਮੈਨੂੰ ਬੜਾ ਅੱਛਾ ਲੱਗਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਰ ਜਗ੍ਹਾ ਜਾਵਾਂ, ਬਲਕਿ ਮੈਂ ਆਪਣੀ ਬੇਟੀ ਨੂੰ ਵੀ ਕਹਿੰਦੀ ਹਾਂ ਕਿ ਬੇਟਾ ਆਪ ਆ ਜਾਏਗੀ ਤਾਂ ਕੱਲ੍ਹ ਕੋਈ ਹਮਾਰੇ ਪੇ ਵੀ ਆਏਗਾ, ਤੋ ਇਸ ਲਈ ਆਪ ਟਾਈਮ 'ਤੇ ਜਾਏ, ਟਾਈਮ 'ਤੇ ਆਏ। ਮਾਸ਼ਾਅੱਲਾ ਬਹੁਤ ਅੱਛਾ ਸ਼ੋਅ ਹੋਇਆ। ਹੈਦਰ ਰਾਜ ਮੁਲਤਾਨੀ ਸਾਹਿਬ, ਮੈਂ ਤੁਹਾਨੂੰ ਬਹੁਤ ਮੁਬਾਰਕ ਦਿੰਦੀ ਹਾਂ। ਦੇਖੇ ਆਪਕੇ ਵਾਲਿਦ ਸਾਹਿਬ ਚਲੇ ਗਏ ਦੁਨੀਆ ਸੇ, ਬਹੁਤ ਅੱਛਾ ਕੰਮ ਕੀਆ, ਜਿੰਨਾ ਵੀ ਕੀਆ, ਨਸੀਬ ਅੱਛਾ ਥਾ ਜਾਂ ਬੁਰਾ ਥਾ, ਉਹਨਾਂ ਨੇ ਆਪਣਾ ਇੱਕ ਨਾਮ ਬਣਾਇਆ। ਲੇਕਿਨ ਇਸ ਵਕਤ ਜੋ ਆਪ ਨੇ ਆਪਣੀ ਰਿਸਪੈਕਟ ਬਣਾਈ ਹੈ, ਲੋਕੋ ਕੇ ਦਿਲੋਂ ਮੈਂ ਆਪ ਰਾਜ ਕਰ ਰਹੇ ਹੈ, ਇਹ ਆਪਕਾ ਇਖਲਾਕ ਹੈ, ਆਪਕੀ ਮੁਹੱਬਤੇ ਹੈ, ਆਪਕਾ ਪਿਆਰ ਹੈ, ਆਪ ਬਹੁਤ ਬਾਅਦਬ ਹੈ, ਔਰ ਮੇਰੀ ਦਿਲ ਸੇ ਦੁਆ ਹੈ ਅੱਲਾਹ ਤਾਲਾ ਆਪਕੋ ਕਾਮਯਾਬੀਓ ਸੇ ਨਵਾਜ਼ੇ। ਔਰ ਇਸੀ ਤਰ੍ਹਾਂ ਜੈਸੇ ਆਜ ਆਪਨੇ ਇੱਕ ਰੌਣਕ ਪੰਡਾਲ ਲਗਾਇਆ, ਔਰ ਇਨਮੇ ਬਹੁਤ ਸਾਰੇ ਐਸੇ ਡਾਇਰੈਕਟਰ ਪ੍ਰੋਡਿਊਸਰ ਬੈਠੇ ਜੋ ਆਪਕੋ ਇਨਸ਼ਾ ਅੱਲਾਹ ਤਾਲਾ ਆਗੇ ਲੈ ਕੇ ਆਏਗੇ। ਆਜ ਵੀ ਹਮਾਰੇ ਡਾਇਰੈਕਟਰ ਪ੍ਰੋਡਿਊਸਰ ਜ਼ਿੰਦਾ ਹੈ, ਲੇਕਿਨ ਕਿਆ ਹੈ ਕਿ ਜੋ ਲੋਕੋ ਕੀ ਟਾਈਮਿੰਗ ਕਾ ਮਸਲਾ ਹੈ, ਉਸਕੀ ਵਜ੍ਹਾ ਸੇ ਵੋ ਜੁਰਤ ਨਹੀਂ ਕਰ ਰਹੇ। ਲੇਕਿਨ ਇਨਸ਼ਾ ਅੱਲਾਹ ਤਾਲਾ ਪਾਕਿਸਤਾਨ ਜ਼ਿੰਦਾਬਾਦ, ਹਮਾਰੀ ਫਿਲਮ ਇੰਡਸਟਰੀ ਕਭੀ ਖਤਮ ਨਹੀਂ ਹੋਗੀ ਜਬ ਤੱਕ ਹਮਾਰੇ ਇਹ ਬੜੇ ਬੜੇ ਡਾਇਰੈਕਟਰ ਅਲਤਾਫ ਸੈਨ ਸਾਹਿਬ, ਜਾਵੇਦ ਰਜ਼ਾ ਸਾਹਿਬ, ਮਸੂਦ ਭੱਟ ਸਾਹਿਬ, ਇਹ ਪਾਸੂ ਚੌਧਰੀ ਸਾਹਿਬ, ਇਹ ਛੋਟੀ ਛੋਟੀ ਲੋਕਾਂ ਨੇ ਲਾਉਂਦੇ ਰਹਿੰਦੇ ਹੈ ਸਟੂਡੀਓ ਮੇ, ਜਿੰਨੇ ਲੋਕਾਂ ਨੇ ਇੱਕ ਲੈਬ ਧੁੱਕ ਰਹੇ ਹੋ, ਆਪ ਇੰਤਜ਼ਾਰ ਕਰੇਂਗੇ ਖਾਣਾ ਕਦੋਂ ਆਏਗਾ, ਡਾਂਸ ਕਦੋਂ ਹੋਗਾ, ਕਿਤੇ ਵੀ ਜਾਣਾ ਕਦੋਂ ਪਏਗਾ। ਸਿਰਫ ਬਾਤਾਂ ਹੀ ਸੁਣਨੇ ਵਾਲੀ ਹੈ ਜੋ ਮੈਨੇ ਆਪਕੋ ਇੰਡਸਟਰੀ ਕੇ ਬਾਰੇ ਮੇਂ ਬਤਾਈ ਹੈ, ਕਿ ਉਹ ਅਲਤਾਫ ਸਾਹਿਬ ਦੀ ਹਕੀਕਤ ਹੈ ਜੋ ਮੈਨੇ ਬਾਤਾਂ ਕੀ ਹੈ, ਗਲਤ ਹੈ। ਜੋ ਹਕੀਕਤ ਹੈ ਵੋ ਯਹੀ ਹੈ ਕਿ ਆਜ ਵੀ ਹਮ ਲੋਕ ਕਾਮ ਕਰੇਂਗੇ ਇਨਸ਼ਾ ਅੱਲਾਹ, ਦਿਲ ਸੇ ਕਰੇਂਗੇ। ਮੈਂ ਖੁਦ ਚਾਰ ਫਿਲਮੋ ਕੀ ਪ੍ਰੋਡਿਊਸਰ ਹੂੰ, ਇਨਸ਼ਾ ਅੱਲਾਹ ਮੈਂ ਜੈਸੇ ਹੀ ਮੌਕਾ ਮਿਲੇ ਤਾਂ ਮੈਂ ਫਿਲਮ ਹੀ ਬਣਾਉਂਗੀ, ਕਿਉਂਕਿ ਮੈਨੂੰ ਹੋਰ ਕੋਈ ਕੰਮ ਨਹੀਂ ਹੁੰਦਾ। ਇਨਸ਼ਾ ਅੱਲਾਹ ਕਾਮੇ ਬਣਾਏ ਮੈਨੇ ਥੀਏਟਰ ਤੇ ਬਹੁਤ ਜ਼ਿਆਦਾ, ਟੀਵੀ ਸੀਰੀਅਲ ਬਹੁਤ ਬਣਾਏ ਹੈ, ਚਾਰ ਫਿਲਮੇ ਪ੍ਰੋਡਿਊਸ ਕੀ ਹੈ, ਆਪ ਇਨਸ਼ਾ ਅੱਲਾਹ ਤਾਲਾ ਮੇਰੇ ਗੀਤ ਬਹੁਤ ਬਣ ਲਏ ਅਤੇ ਹਮ ਵੀ ਆਪਣੀ ਇੰਡਸਟਰੀ ਨੂੰ ਬਹੁਤ ਸ਼ੁਕਰੀਆ। ਸਾਡਾ ਰਾਜ ਮੁਲਤਾਨੀ ਸਾਹਿਬ ਆਪਕਾ ਬਹੁਤ ਮੁਬਾਰਕ।
ਮਾਰੂ ਸ਼ੇਸ਼ਾ ਵਾਰੂ ਮਾਰੂ ਆਜਾ ਮੇਰੇ ਨਾਮ ਸੇ ਸਭ।